अस्सलाम वालेकुम जी, वेलकम बैक हो गया पिजन कॉर्नर चैनल दे विच। दोस्तों लो जी भाईजान, ओ अपने माशाल्लाह जी अली रजा भाई आ जी, माशाल्लाह हाथ हिला जाओ री। हाँ तेरी खैर वे भाजी, ये हाइट तकरीबन 300 तो उत्ते, ओ 300 सॉरी कह रहा वा, थल्यों जमीन तो लग के 16 फुट का तो जाल ही आ, 6 फुट आ होगी 8 फुट, 16 के 8 यानी कि 70 तो 80 फुट हाइट ते मुंडा उत्ते चढ़िया। तो यकीन करो लरां दे उत्ते लोहे दियां ते पैर रखे आ, जालां नूं रंग मारन दिया वा। तो मैं कहना जी छत नवीं तैयार कर रहा साकी भाई, आ रंग भी मेरे दोस्त भरा सबसक्राइबर का मैं बड़ा कहना मानता वा, रिप्लाई नहीं करना मुश्किल गल आ, कईआं ते नहीं हुंदे लेकिन मैं उन्हां ते कहना कहिंदा जी रंग मार जाल नूं, आ रंग वज रिहा भाई जान। ए चैक करो ए देखो की माहौल बन रहा सर, आए झसां अड्डे ए चैक करो सर रौनक है। तुहानू इंशाल्लाह नवी छत की तैयारी दिखाऊंगा, तुसीं बस ना मेरे नाल रहो, चैनल नू सबसक्राइब करो, तुहानू सरप्राइज भी देंगे इंशाल्लाह, मजे लो। हाँ जी अब्दुल हादी साहब, आप क्या राय देते हैं हमारे इस न्यू छत की तैयारी पे, आपकी क्या राय है, कैसा है? सोना है। हाँ श्याम बली ठीक हो गया, ठीक हो गया। मैं तो कहता ये कबूतर का अड्डा बन गया। आए वे कबूतरों का अड्डा बन गया, चसा आ जानगियां चसा। लो सर ओ देखो जी, ओ देख लो भाई उतो रंग मारिया, रंग कर रहे मैं करदा फोन, हुण सिर्फ पोर्शन रह गया फ्रंट वाला, ए भी मार लिया उन्होंने, रंग भी बच गया इंशाल्लाह, नवी छत भी तैयार समझो हो गई अपनी। मुंडे नूं तजर्बा हो गया जनाब, चेक करो जरा बिल्ली वांगू उतो माशा उतर उतरन लगा, पौड़ी ते नहीं फंडी पाऊ, नहीं ठीक आ पौड़ी मजबूत आ, हिलदी नहीं इंशाल्लाह, मैं लियांदी भारी सी। आ देख लो जी बड़ी गल आ यार, बड़ी गल आ माशाल्लाह, मुंडे का नाम ही इंशाल्लाह अपने हत्थी फड़ाना, इस मुंडे नूं बहुत मेहनत की जा रही ने, जाल दे उत्ते चढ़ के काम करना, यकीन करो साडियां लत्तां कंबदियां जदों असीं फटियां लाउंदे सीगे, ते ऐ सर काम करना बड़ी वड्डी गल आ। उत्तों सर ए देखो साडे कारीगर साहब ने, आ चेक करो जरा माशाल्लाह, डब खड़बे ए नवीं छत तैयार होगी, तुसीं हैरान रह जाओगे, चोर साहब बनिया की आ इंशाल्लाह, ठीक है ना। तो कुछ सर जाल दे विचों कबूतर कढ के देने आ वीर, एक भरा नूं सारे कढ देने सारे मेरे भरा ए अली रजा भाई, अली रजा भाई वैरी गुड यार, वैल डन वैरी गुड। अली रजा भाई ने माशाल्लाह अपनी जान ते खेल के काम किया वा, मेहनत मजदूरी वक्री लेकिन इनाम अली रजा भाई का पक्का जनाब, इंशाल्लाह खुशी ना देना वा, कोई ऐसी गल नहीं हैगी, अली रजा भाई की बड़ी मेहरबानी। उतों अली रजा भाई बेचारे मतलब कि अल्लाह ताला इन्हें जिंदगी सेहत दे, देख लो मेहनत करता वा अपनी हक हलाल की कमाता अली रजा, तो अम्मी अबू उदो नहीं है, नहीं गे वाल साहब है, नहीं गे अम्मी है, हैं तो यही काम करता वा रंग दस्ताद के नाल, मजदूरी करता रहा मिस्त्रियों ना। अच्छा क्या बात है यार, तो देख लो इस उम्रे लोग कई लोगों के लोग बच्चे मंगन तो ला देंगे, लेकिन उस मुंडे ने अपने हाथों की मेहनत के नाल अल्लाह की कसमें काम करना क्या। किन्ने भैन भाई तुसी? भाई तेरे तो वड्डा कि छोटा? छोटा मेरे लो सर इंशाल्लाह अली रजा भाई दे छोटे भाई लिए भी 500 रुपया ईद, इंशाल्लाह भैन जड़िया इन्होंने भी 500 रुपया ईद मेरे लो इंशाल्लाह, तुहानू सर इंशाल्लाह अली रजा भाई अल्लाह ताला रिजक च इजाफा भरे, साडा बड़ा प्यार है इदा के वीर बच्चे मेहनत मजदूरी करने वाले मंगन आ रहे, क्यों भाई साहब देखो मेहनत करनी है ना, कोई रौला नहीं है, असं इंशाल्लाह खुश हो गए देना वा, ऑन ईयर कह रहे हैं वा, साड़ी कोई लालच नहीं हैगी कम दे, असी पैसे देने देने, लेकिन चलो एक बच्चा मेहनत करना आया जो शाम नूं खुश हो गए इन्हें अपने भैणां नूं अपने भरा नूं कपड़े ईदली लै के देने, मतलब कि जिन्नी क गुंजाइश असी अपने हिसाब ना उन्ना क चलना ना मेरा वीर। कुछ दोस्त कहिंदे हुंदे आ 1000 दा की हुंदा 500 दा की हुंदा वा, सरकार लोग तो उन्हां बेचारे की मजदूरी देने तो भी डरते हैं, मतलब कि उन्होंने जी मुक्की होंगी ना 1000-2000 रुपये या 3000 रुपया उस भी कहें 200 सानू छड़ दे, ठीक है इंजी है ना भाई साहब। तो असं इंशाल्लाह जी भाई नूं पुछदे आ की खुशी होएगी, मतलब कि असी तेरे लिए इनाम का सरकार वीडियो के ऐलान कर दिता भी 500 रुपया तेरा 1000 रुपया तेरे भैन भरावों की साढ़े लो ईद, की महसूस कर रहे हैं वा, मेहनत दे आ तेनू वैसे नहीं देने, ये तू मेहनत की तेनू वो देने, ठीक है ना। तो अली रजा भाई माशाल्लाह जी देख लो वाल साहब है नहीं, लेकिन मेरा ख्याल यही मुंडा तू ही कमाता फिर कला ही। अच्छा 15 साल हो गए उम्र तेरी, 15 साल आ, 15 साल उम्र आ जी, अपने भैन भरावान का अपना पेट पालन दिया वा यार, बड़ी गल अल्लाह की कसम बड़ी, एप्रीशिएट यार तू एप्रीशिएट दे काबल, अपनी मेहनत कर
ਇਨਸ਼ਾਅੱਲਾ ਮੇਰੀਆਂ ਦੁਆਵਾਂ ਤੇਰੇ ਨਾਲ, ਸਾਰੇ ਵੀਰਾਂ ਦੀਆਂ ਸਾਡੇ ਸਬਸਕ੍ਰਾਈਬਰਾਂ ਦੀਆਂ ਦੁਆਵਾਂ ਤੇਰੇ ਨਾਲ ਆ। ਤੂੰ ਇਨਸ਼ਾਅੱਲਾ ਜ਼ਿੰਦਗੀ ਤਰੱਕੀ ਕਰੇਗਾ ਬਹੁਤ ਜ਼ਿਆਦਾ, ਬਹੁਤ ਅੱਗੇ ਜਾਏਗਾ ਅਲੀ ਰਜ਼ਾ ਭਾਈ, ਸਾਡੀਆਂ ਦੁਆਵਾਂ ਵਾ। ਉਸਤਾਦ ਕਿੱਦਾਂ, ਉਸਤਾਦ ਚੰਗਾ ਬਿਹੇਵ ਕਰਦਾ ਕਿ ਠੀਕ ਆ, ਸਾਥ ਦਿੰਦਾ ਨਾਲ? ਜਮਾਂ ਬਜਾਏ ਹੈਗਾ, ਚੰਗੇ ਵਾ, ਮੇਰਾ ਚਾਚੂ ਵੀ ਹੈ। ਅੱਛਾ, ਹਾਂਜੀ, ਵੈਰੀ ਗੁੱਡ, ਵੈਰੀ ਗੁੱਡ। ਲਓ ਜੀ, ਮਾਸ਼ਾਅੱਲਾ ਜੀ, ਚਾਚੂ ਵੀ ਆ ਤੇ ਨਾਲ ਪੂਰਾ ਸਪੋਰਟ ਵੀ ਕਰਦਾ, ਤਾਂ ਬੜੀ ਗੱਲ ਆ ਜੀ। ਅੱਜ ਕੱਲ੍ਹ ਦੇ ਦੌਰ ਦੇ ਵਿੱਚ ਸਖੇ ਭੈਣ ਭਰਾ ਇੱਕ ਦੂਸਰੇ ਦਾ ਸਾਥ ਨਹੀਂ ਕਰਦੇ, ਅਤੇ ਚਲੋ ਬੱਚੇ ਨੂੰ ਇੱਕ ਕਾਰੀਗਰ ਬਣਾ ਰਹੇ ਆ, ਮੁੰਡਾ ਕਾਰੀਗਰ ਵੀ ਬਣ ਰਿਹਾ ਸਰ, ਅਤੇ ਨਾਲ ਮੁੰਡਾ ਮਾਸ਼ਾਅੱਲਾ ਆਪਣੀ ਮਿਹਨਤ ਵੀ ਕਰ ਰਿਹਾ ਵਾ, ਅਤੇ ਅਸੀਂ ਸਰ ਜਿੰਨੀ ਜੋਗੇ ਹੈਗੇ ਅਸੀਂ ਆਪਣੀ ਅਸੀਂ ਇੱਧਰ ਮੁਤਾਬਕ ਅਲੀ ਰਜ਼ਾ ਭਾਈ ਨੂੰ ਗਿਫਟ ਦੇਵਾਂਗੇ ਇਨਸ਼ਾਅੱਲਾ ਆਪਣੇ ਹੱਥੀਂ, ਇਨਸ਼ਾਅੱਲਾ ਸ਼ਾਮ ਜਦੋਂ ਕੰਮ ਮੁੱਕ ਗਿਆ, ਕਿਉਂਕਿ ਅੱਜ ਦੀ ਦਿਹਾੜੀ ਆ, ਕੱਲ੍ਹ ਦੀ ਵੀ ਲੱਗਣੀ ਆ, ਨਾਲ ਨਾਲ ਤੁਹਾਨੂੰ ਸ਼ੇਅਰ ਕਰਾਂਗੇ, ਠੀਕ ਆ। ਅਲੀ ਰਜ਼ਾ ਭਾਈ ਨੂੰ ਆਪਣੇ ਹੱਥੀਂ ਇਨਸ਼ਾਅੱਲਾ ਗਿਫਟ ਦੇਵਾਂਗੇ ਤੁਹਾਡੇ ਸਾਹਮਣੇ। ਚਲੋ ਅਲੀ ਰਜ਼ਾ ਭਾਈ, ਜ਼ਿਆਦਾ ਨਹੀਂ, ਚਲੋ ਦੋ ਭੈਣ ਭਰਾਵਾਂ ਦੇ ਸੂਟ ਹੀ ਲੈ ਲਏਗਾ, ਜਿੱਦਾਂ ਦੇ ਮਤਲਬ ਕਿ ਉਹਨਾਂ ਦੀ ਖੁਆਇਸ਼ ਈਦ ਦੇ ਮੁਤਾਬਕ, ਠੀਕ ਹੋ ਗਿਆ। ਕੁਛ ਆਪਣੀ ਉੱਧਰੋਂ ਉਸਤਾਦ ਕੋਲ ਵੀ ਦਿਹਾੜੀ ਆਪਣੀ ਲਏਗਾ, ਇੰਝ ਹੈ ਨਾ, ਕੁਛ ਉਸਤਾਦ ਕੋਲ ਦਿਹਾੜੀ ਲਏਗਾ, ਕੁਛ ਅਸੀਂ ਚਲੋ ਕੋਈ ਖਿਦਮਤ ਕਰਾਂਗੇ, ਅਤੇ ਇਨਸ਼ਾਅੱਲਾ ਜੀ ਦੇਖੋ ਭਾਈ ਜਾਨ, ਇਹ ਸਰ ਜ਼ਿੰਦਗੀ ਆ ਜੀ, ਕੋਈ ਰੌਲਾ ਨਹੀਂ ਹੈਗਾ। ਅਸੀਂ 2000 ਰੁਪਏ ਦਾ ਜਾ ਕੇ ਬੱਚਾ ਲੈ ਸਕਦੇ ਹਾਂ ਕਬੂਤਰਾਂ ਦਾ, ਉਹ ਵੀ ਖਾਂਦੇ ਪੀਂਦੇ ਲੋਕਾਂ ਨੂੰ ਦੇ ਸਕਦੇ 2000 ਰੁਪਈਆ, ਅਤੇ ਅਸੀਂ ਇਹੀ ਸਮਝਾਂ ਕਿ ਸਾਡੇ ਹੋਰ 2-4 ਕਬੂਤਰ ਗਏ ਆ, ਅਤੇ ਇਹ ਅਸੀਂ ਅੱਲਾ ਮਾਫੀ ਦੇਵੇ, ਨਾ ਜ਼ਕਾਤ ਦੇਣੀ ਆ, ਨਾ ਕੋਈ ਭੀਕ ਦੇਣੀ ਆ, ਨਾ ਕੋਈ ਹੋਰ, ਸਿਰਫ ਉਸ ਮੁੰਡੇ ਨੂੰ ਉਹਦੀ ਮਿਹਨਤ ਦਾ ਇਨਾਮ ਦੇਣਾ ਵਾ, ਇਨਾਮ ਦਾ ਹੱਕ ਉਹਦਾ ਬਣਦਾ, ਤੋਹਫਾ ਬਣਦਾ ਸਾਡੇ ਵੱਲੋਂ। ਪਿਜਨ ਕਾਰਨਰ ਚੈਨਲ ਨੇ ਹਮੇਸ਼ਾ, ਮੈਂ ਬਜ਼ਾਤੇ ਖੁਦ ਇਹੀ ਕੋਸ਼ਿਸ਼ ਕੀਤੀ ਆ ਕਿ ਕਿਸੇ ਨੂੰ ਮੰਗਣ ਵਾਲੇ ਨੂੰ ਅੱਜ ਤੱਕ ਦਿੱਤਾ ਨਹੀਂ, ਜਿਹੜਾ ਇਨਸਾਨ ਅੱਗੇ ਹੱਥ ਫਲਾਉਂਦਾ ਉਹਨੂੰ ਨਹੀਂ ਅੱਜ ਤੱਕ ਦਿੱਤਾ, ਲੇਕਿਨ ਜਿਹੜਾ ਬੰਦਾ ਆਪਣੀ ਮਿਹਨਤ ਕਰਦਾ ਵਾ, ਆਪਣੇ ਜ਼ੋਰੇ ਬਾਜ਼ੂ 'ਤੇ ਮਿਹਨਤ ਕਰਦਾ, ਉਹਦੀ ਲਾਜ਼ਮੀ ਸਾਥ ਦੇਈਦਾ, ਜਿੱਥੇ 500 ਬਣਦਾ 200 ਵੱਧ ਦੇਈਦਾ। ਅੱਗੇ ਵੀ ਤੁਹਾਡੇ ਸਾਹਮਣੇ ਮੈਂ ਕਾਰੀਗਰ ਲਾਏ ਆ, ਮਜ਼ਦੂਰੀਆਂ ਕਈ ਮਿਸਤਰੀਆਂ ਲਾਏ ਆ, ਲੇਕਿਨ ਮਿਸਤਰੀਆਂ ਨੂੰ ਵੀ ਰਾਜ਼ੀ ਕਰਕੇ ਭੇਜਿਆ, ਮਜ਼ਦੂਰਾਂ ਨੂੰ ਵੀ ਰਾਜ਼ੀ ਕਰਕੇ ਭੇਜਿਆ। ਆਹ ਤਾਂ ਸਾਡਾ ਭਰਾ ਨਾ, ਇਹਦੇ ਨਾਲ ਤਾਂ ਸਾਡਾ ਲੈਣ ਦੇਣ ਹੈ ਕੋਈ ਨਹੀਂ ਗਿਆ, ਇਹ ਤਾਂ ਭਾਈ ਆਪਣੇ ਸ਼ੌਕ ਨੂੰ ਲੱਗਾ ਨਾਲ, ਠੀਕ ਆ। ਅਤੇ ਮਿਹਰਬਾਨੀ ਆ ਜਨਾਬ ਇਹਨਾਂ ਦੀ, ਇਹ ਵੀ ਕਬੂਤਰ ਵਾ ਮੇਰੇ ਵਰਗੇ ਆ, ਪਤਾ ਪੁਤਾ ਹੈ ਕੋਈ ਨਹੀਂ ਗਾ, ਲੇਕਿਨ ਵਾ ਸਾਰੇ ਲੱਗੇ, ਰੌਣਕਾਂ ਲਾਈਆਂ ਸਾਰੇ ਇਹਨਾਂ ਨੇ। ਅਤੇ ਇਹ ਵੀ ਇੱਕ ਨਵਾਂ ਕਬੂਤਰਬਾਜ਼ ਆ ਜੀ, ਇਹ ਕਬੂਤਰਬਾਜ਼ ਉੱਠ ਰਹੇ, ਤਾਂ ਇੰਟਰਵਿਊ ਕਰ ਲਈਏ। ਸਰਕਾਰ ਕਿਹੜੇ ਕਿਹੜੇ ਕਬੂਤਰ ਘਰ ਰੱਖੇ ਚੋਰ ਸਾਹਿਬ ਤੁਸੀਂ? ਉਦਣ ਤੁਹਾਡਾ ਇੱਕ ਬੱਚਾ ਉੜਿਆ ਸੀਗਾ ਸਵੇਰੇ, ਉਹ ਕਦੋਂ ਆਇਆ ਸੀਗਾ? ਕੋਈ ਨੁਸਖਾ ਨੁਸਖਾ ਦੱਸੇਗਾ ਕਿਸੇ ਨੂੰ? ਕੋਈ ਨੁਸਖਾ ਨੁਸਖਾ ਕਿਸੇ ਨੂੰ ਦੱਸ ਦੇ ਕੋਈ ਕਬੂਤਰ ਉਡਾਉਣ ਦਾ? ਨਹੀਂ, ਮਤਲਬ ਕਿ ਕੋਈ ਨੁਸਖਾ ਕਬੂਤਰ ਉਡਾਉਣ ਦਾ, ਕੋਈ ਗੋਲੀ, ਕੋਈ ਜਿਹੜੀ ਕੋਈ ਨੁਸਖਾ ਬਣਾਉਂਦੇ ਘਰ, ਕੋਈ ਪਤਾ? ਕੁਛ ਨਹੀਂ, ਦਾਣੇ ਤੇ ਦਾਣੇ ਪਾਣੀ ਦੇ ਮੁੰਡਾ ਭਾਈ ਕਬੂਤਰ ਉਡਾਉਂਦਾ ਵਾ। ਅਤੇ ਇਹ ਲੱਗ ਦੇਖੋ ਅਬਦੁਲ ਹਾਦੀ ਜੀ, ਇਹ ਕੀ ਕਰ ਰਹੇ ਹੋ? ਉਸਤਾਦ ਹੋਣੀ, ਬਿਲਕੁਲ ਉਸਤਾਦ ਹੁੰਦਾ ਫਿਰ ਆਪਣੇ ਹੱਥੀਂ ਕਰਾਊਗਾ ਨਾ, ਨਾਲੇ ਪੌੜੀ ਫੜੂਗਾ। ਤੂੰ ਐਡੀ ਟੈਨਸ਼ਨ ਨਹੀਂ ਮੇਰੇ ਭਰਾ ਨੇ ਲੈਣੀ, ਨਾ ਸਾਨੂੰ ਕੋਈ ਜ਼ਰੂਰਤ ਆ ਐਡੀ। ਲਓ ਸਰ, ਇਹ ਦੇਖੋ ਰੰਗ ਹੋ ਰਿਹਾ ਵਾ ਮਾਸ਼ਾਅੱਲਾ ਜੀ, ਫੁੱਲ ਪਹਾੜ ਦੇ ਨਾਲ ਸੋਹਣਾ ਰੰਗ ਹੋ ਗਿਆ, ਅੱਲਾ ਖੈਰ ਕਰੇ ਬਾਕੀ ਇਨਸ਼ਾਅੱਲਾ। ਇਹ ਹੁਣ ਦੋਸਤੋ ਦੇਖ ਲਓ, ਥੱਲਾ ਪੋਰਸ਼ਨ ਹੋ ਗਿਆ ਮੁਕੰਮਲ, ਹੁਣ ਉੱਤਲਾ ਪੋਰਸ਼ਨ ਰਹਿ ਗਿਆ, ਉਹਨੂੰ ਲੱਗੇ ਕਰਨ, ਫਿਰ ਪੌੜੀ ਅੰਦਰ ਕਰਕੇ ਤਾਂ ਇਨਸ਼ਾਅੱਲਾ ਕਰਨਗੇ। ਠੀਕ ਹੋ ਗਿਆ ਜੀ, ਇਹ ਇਨਸ਼ਾਅੱਲਾ ਜੀ ਸੈਟਅਪ ਸੀਗਾ ਅੱਜ, ਕੋਈ ਸ਼ਾਹ ਸੈਟਅਪ, ਇੱਕ ਨਵੀਂ ਕੋਈ ਟੈਕਨੀਕ ਅਸੀਂ ਲੜਾ ਰਹੇ ਹਾਂ। ਹਾਈ ਸਾਹਿਬ ਕੀ ਟੈਕਨੀਕ ਲੜਾ ਰਹੇ ਹਾਂ ਜਨਾਬ? ਅੱਡੇ ਲਾ ਰਹੇ ਹਾਂ ਕਿ ਪ੍ਰਵਾਸੀ ਛੱਤ ਬਣ ਜਾਵੇ। ਅੱਛਾ, ਕਬੂਤਰ ਘੱਟ ਪਵੇ। ਅੱਛਾ, ਲਓ ਜੀ ਹਾਈ ਸਾਹਿਬ ਕਹਿ ਰਹੇ ਉਹ ਛੱਤ ਜਿਹੜੀ ਹੁਣ ਤੇਰੀ ਅਸੀਂ ਪੁੱਟ ਕੇ ਲਾਹ ਤਾਂ ਨਹੀਂ ਸਕਦੇ ਹੈਗੇ, ਲੇਕਿਨ ਉਹ ਛੱਤ ਤੇਰੀ ਚਿੜੀ ਮਾਰੀ ਦੀ ਰਹੇ। ਲੇਕਿਨ ਇਹ ਕਿ ਸੈਟਅਪ ਕਹਿੰਦੇ ਤੈਨੂੰ ਐਸਾ ਤਿਆਰ ਕਰਕੇ ਦਊਂਗਾ ਸਾਖੀ ਭਾਈ, ਤੇਰਾ ਕਬੂਤਰ ਨਹੀਂ ਗਵਾਚੇਗਾ ਇਨਸ਼ਾਅੱਲਾ। ਜਿਹੜਾ ਬੱਚਾ ਗਿਆ ਕਹਿੰਦੇ ਮੈਨੂੰ, ਔਰ ਬੱਚਾ ਸਹੀ ਪੁੱਛੋ ਲੈ ਕੇ ਵੀ ਇਹਨਾਂ ਨੇ ਮੈਨੂੰ ਦਿੱਤਾ ਵਾ, ਮੈਂ ਖੁਦ ਨਹੀਂ ਸੀ ਹੱਕ 'ਚ, ਇਹਨਾਂ ਨੇ ਮੇਰੇ ਕੋਲ ਬੰਦੇ ਦਾ ਨੰਬਰ ਲਿਆ, ਇਹਨਾਂ ਨੇ ਲਿਆ ਵਾ ਬੱਚਾ ਬੁੱਚਾ, ਇਹਨਾਂ ਨੇ ਉਹਨਾਂ ਨਾਲ ਰਾਬਤਾ ਕੀਤਾ, ਮੈਂ ਤਾਂ ਛੱਡ ਦਿੱਤਾ ਸੀਗਾ। ਅਤੇ ਹੁਣ ਹਾਈ ਸਾਹਿਬ ਕਹਿੰਦੇ ਕਿ ਇਨਸ਼ਾਅੱਲਾ ਤੇਰੇ ਮੈਂ ਬੱਚੇ ਐਸੇ ਤੂੰ ਗੁਜਾ ਇਹਨਾਂ ਨੂੰ, ਸ਼ੌਕ ਦੋਸਤਾਂ ਨੂੰ ਕਰਾ। ਪਿਜਨ ਕਾਰਨ ਚੈਨਲ ਦੇ ਸਬਸਕ੍ਰਾਈਬਰ ਜਿਹੜੇ ਆ ਉਹ ਤੇਰਾ ਚੈਨਲ ਦੇਖ ਕੇ ਖੁਸ਼ ਹੋਣ, ਮਜ਼ਾ ਆਵੇ ਕਬੂਤਰ ਬਾਈ ਇੱਥੋਂ। ਸਾਕੀ ਭਾਈ ਦੇ ਵੀ ਆ ਰਹੇ, ਉਸਤਾਦਾਂ ਦੇ ਵੀ ਆਉਂਦੇ ਹੀ ਆ, ਉਸਤਾਦਾਂ ਦੇ ਵੀ ਉੜਦੇ ਆ, ਅਤੇ ਸਾਕੀ ਭਾਈ ਦੇ ਵੀ ਕਬੂਤਰ ਉੜਦੇ ਆ, ਅਤੇ ਲੇਕਿਨ ਸਾਕੀ ਭਾਈ ਕੋਲ ਤਰੀਕਾਕਾਰ ਹੈ ਨਹੀਂ। ਇਹ ਛੱਤ ਵੀ ਇਨਸ਼ਾਅੱਲਾ ਰੰਗ ਹੋਏਗੀ ਸਾਰੀ, ਇਹ ਸਾਰਾ ਕੁਛ ਰੰਗ ਹੋਏਗਾ, ਹੁਣ ਦੇਖਦੇ ਕਿਹੜਾ ਰੰਗ ਹੁੰਦਾ, ਕਿੱਦਾਂ ਕਰਦੇ ਆ ਸਾਰੇ ਭਰਾ। ਅਤੇ ਦੁਆਵਾਂ 'ਚ ਯਾਦ ਰੱਖਿਆ ਕਰੋ, ਇਨਸ਼ਾਅੱਲਾ ਜ਼ਿੰਦਗੀ ਰਹੀ, ਅਤੇ ਤੁਹਾਡੇ ਨਾਲ ਫਿਰ ਮੁਲਾਕਾਤ ਹੋਏਗੀ ਇਨਸ਼ਾਅੱਲਾ। ਠਹਿਰ ਕੇ ਫਿਰ ਵੀਡੀਓ ਅਪਲੋਡ ਕਰਾਂਗੇ, ਅੱਲਾ ਹਾਫਿਜ਼, ਜਜ਼ਾਕ ਅੱਲਾ। ਦੁਆਵਾਂ ਯਾਦ ਰੱਖਿਓ, ਇਨਸ਼ਾਅੱਲਾ ਪਾਰਟ 2 ਵੀ ਹੋ